स्टूडेंट्स, वंस अगेन वेलकम टू माई यूट्यूब चैनल। टूडे इन दिस सेशन वी आर डिस्कसिंग अबाउट टू दियर होमिनस वर्ड्स। दिस इज अ पार्ट ऑफ दियर वोकैबुलरी। बिफोर स्टार्टिंग दिस थिंग्स आई विल टोल्ड यू वट मीन्स वी आर वोकैबुलरी। वोकैबुलरी मीन्स अ वर्ड्स विच इज यूज कॉमनली यूज इन टू दियर इंग्लिश एंड दीज वर्ड्स आर useful for India speaking, writing and learning point of view, because these words are helping to us to learn English very easily. So this is my first topic related to this vocabulary, because this is a new introduction after the class 8th. So you will be facing some kinds of the difficulties, but you will be easily tackle these difficulties with the help of the dictionary. You will be use the dictionary words dictionary when you have been find any kind of the difficulties in the words of inner speaking, writing and pronunciation and its meaning. So you will be use their dictionary. So I will also be recommending that me before you listening this session, you must be carry their dictionary. So that's why you will be also be learn their meanings of the these kinds of words. For now we are starting from this session. First is definition of to the homonyms. Homonyms are the two words that are to the spelled the same and sound the same, but have a different meaning. Be homonyms words or words hunde aa jehde ki hunde aa jinna di spelling kai kai va same hunde aa te unna di jehdi sound hai yani ki pronunciation ki hunde aa oh bhi same hunde aa par inna de jehde meaning hunde aa matlab nikal dende aa oh different different hunde aa. The words of homonyms comes from to the prefixes homo. यदा मतलब हों सेम प्रीफिक्स का मतलब भी जोड़े पहले वर्ड्स होंगे वह मतलब की है सेम तो जोड़ा पिछे है सुफिक्स न्यूम्स यद मतलब की होंगे नेम पिछे ये कुछ अजिहे वर्ड्स होंगे जोड़े कि मेन नेम जोड़े होंगे जाने की उन्होंने प्रोनाउंसिएशन होंगी सेम होंगी है पर उन्होंने अल्फाबैट्स का जी कह दो भी वह मीनिंग जोड़े ने डिफरेंट होंगे। चलो हूँ इन्हों स्टार्ट करते हैं। इनू स्टार्ट करने तो पहला एक गल याद रखनी है, तुम अपने को डिक्शनरी जरूर रखो ता जो तुम्हें की है मैं भी यदि ट्रांसलेशन जरूर दसागा वर्ड की, तो तुम भी ये ट्रांसलेशन के वर्ड्स जोड़े ने अपने साइट के उत्ते कॉपी के उत्ते भी लिख सकते हो। नैक्सट फस्ट इज ब्रैथ बर्थ। बर्थ यदा मतलब की हूँ वा जो ट्रेन के सौन वाली जगह होंगी है, जब तुम कह दो भी जेकर ट्रेन की टिकट देखी हो तो लिखा होता बर्थ नंबर भी जाने कि जो सीट नंबर हों वो बर्थ नंबर लिखा जाता है। रीजन की होंगे भी जो असी सोना होंगे तो उन्होंने सोन परपज लिए यूज किया जाता। प्लीज़ टैल मी अ बर्थ रिजर्व फॉर मी इन दी अ फ्लाइंग मेल। कहते भी प्लीज़ मेरा जो बर्थ रिजर्व नंबर आ मैं दसो जो कि मेरा फ्लाइंग मेल के बुक किया वा। नैक्सट है बर्थ यद मतलब तुम्हें पता ही होना जन्म। शी गेव अ बर्थ टू अ मेल चाइल्ड भी उन्हें एक बच्चे जाने कि लड़के जन्म दिता। ब्रेक ये ब्रेक का मतलब कहता तोड़ना। ब्रेक का मतलब पहले का की आ तोड़ना यह मतलब कहता तोड़ना। वी आर ड्राइवर्स रिप्लाइड ब्रेक्स अप्लाइड ब्रेक्स टू सेव दी चाइल्ड भी जोड़ा ड्राइवर उन्हें की वह ब्रेक लगाया ता जो की वह बच्चे बचा सके। ब्रेक आ ब्रेक का मतलब कहता किसी चीज़ को तोड़ देना। दी आर ग्लास ब्रेक ईजीली भी जोड़ा ग्लास हों ईजीली तोड़ा जा सकता है कंच में ईजीली तोड़ा जा सकता। नैक्सट है सैल सी वाला सैल यदा मतलब की हूँ वा जो जो बैटरी वाले सैल होंगे या जो ह्यूमनस के जो सैल होंगे उन्होंने कह दिता। दिस रिमोट कंट्रोल वर्कस ऑन टू दियर टू पेंसिल सैल भी जोड़ा रिमोट कंट्रोल आ दो पेंसिल जोड़े सैल होंगे उन्होंने चलता वा। नैक्सट है सैल यद मतलब की हूँ बेचना किसी चीज़ को। वी वॉन्ट टू बी अ सेल अवर ओल्ड फर्नीचर मैं चाहना वा असी चाहते हाँ भी साडा जरा ओल्ड फर्नीचर है इनू बेच दिता जाए। नैक्सट है डाई डी आई ई डी यद मतलब कहता मौत या मर जाना। His father died at to the age of to the 80 ओदे पिता मर के 80 साल की उम्र के। नैक्सट है डाई आ वाला डाई कि हों भी जोड़ा असी कपड़िया डाई करवाने किसी चीज़ को रंगना। शी डाइड हर हेयर ब्लैक ब्राउन भी उन्हें अपना जरा बाल ने उन्होंने रंग लिया डार्क ब्लैक ब्राउन के। नैक्सट है वा आ दसाया मल्टीपल मीनिंग जिमें ड्रॉप ड्रॉप है ये जो दो वर्ड्स ने सेम ही ने बट इन्हों के जोड़े प्रोनाउंसिएशन आ जाए इन जो यूज़ करते हो डिफरेंट डिफरेंट तरीके यूज़ किया जाता जिम्मे आ ड्रॉप्स की है पानी की ड्रॉप्स असी तो आ ड्रॉप्स जो कोई बच्चा रो रहा वा। नैक्सट इज डोज डी ओ एस ई यदा डोज का मतलब की होया
ਖੁਰਾਕ ਵੀ ਕਿਸੇ ਚੀਜ਼ ਨੂੰ ਦੀ ਖੁਰਾਕ, ਜਿਵੇਂ ਅਸੀਂ ਕਹਿੰਦੇ ਵੀ ਭਾਈ ਆਹ ਦਵਾਈ ਦੀ ਖੁਰਾਕ ਖਾ ਲਓ, ਤਾਂ ਉਹਨੂੰ ਕਿਹਾ ਜਾਂਦਾ ਵਾ ਦਿਸ ਬੋਟਲ ਕੰਟੇਨ 6 ਡੋਜ਼, ਵੀ ਆਹ ਬੋਟਲ ਦੇ ਵਿੱਚ 6 ਡੋਜ਼ ਹੈਗੀਆਂ ਨੇ। ਅੱਗੇ ਹੈਗਾ ਡੋਜ਼, ਜੈੱਡ ਵਾਲਾ ਡੋਜ਼। ਹੁਣ ਇਹਦਾ ਮਤਲਬ ਕਹਿੰਦਾ, ਇਹਦਾ ਮਤਲਬ ਹੁੰਦਾ ਉਰਿੰਗਣਾ ਜਾਂ ਫਿਰ ਕਿਸੇ ਚੀਜ਼ ਦੇ ਨਾਲ, ਕਿਸੇ ਚੀਜ਼ ਦੇ ਉੱਤੇ, ਜਿਵੇਂ ਕਿਸੇ ਚੀਜ਼ ਦੇ ਉੱਤੇ ਲਿਖ ਲੈਣਾ, ਜਿਵੇਂ ਅਸੀਂ ਕੀ ਆ ਜਦੋਂ ਛੋਟੇ ਹੁੰਦੇ ਸੀਗੇ ਜਾਂ ਤੁਸੀਂ ਛੋਟੇ ਹੁੰਦੇ ਹੋਵੋਗੇ ਤਾਂ ਅਸੀਂ ਕਰਦੇ ਸੀ ਬੈਂਚ ਦੇ ਉੱਤੇ ਲਿਖ ਦਿੰਦੇ ਹੁੰਦੇ ਸੀ ਉਹ ਚੀਜ਼ਾਂ। ਹੀ ਵਾਸ ਦੀ ਆ ਡੋਜ਼ਿੰਗ ਇਨ ਦੀ ਆ ਕਲਾਸ, ਵੀ ਉਹ ਕਲਾਸ ਦੇ ਵਿੱਚ ਕੋਈ ਚੀਜ਼ ਦੇ ਉੱਤੇ ਲਿਖ ਰਿਹਾ ਸੀ ਜਾਂ ਕਿਸੇ ਬੈਂਚ ਦੇ ਉੱਤੇ ਬਣਾ ਰਿਹਾ ਸੀ ਕੁਛ। ਅੱਗੇ ਹੈਗਾ ਹੇਅਰ, ਹੇਅਰ ਦਾ ਤੁਹਾਨੂੰ ਪਤਾ ਹੀ ਹੋਣਾ, ਹੇਅਰ ਕੀ ਹੁੰਦੇ ਆ ਬਾਲ ਜਿਹੜੇ ਸਾਡੇ ਨੇ, ਉਹਨੂੰ ਅਸੀਂ ਕਹਿੰਦੇ ਹਾਂ ਹੇਅਰ। ਸ਼ੀ ਵਾਸ ਟੂ ਦੀ ਆ ਕੋਮਿੰਗ ਹਰ ਹੇਅਰ, ਉਹ ਆਪਣੇ ਬਾਲਾਂ ਨੂੰ ਕੰਘੀ ਕਰ ਰਹੀ ਆ। ਅੱਗੇ ਹੈਗਾ ਹੇਅਰ, ਆ ਜਿਹੜਾ ਹੇਅਰ ਹੁੰਦਾ ਇਹ ਹੁੰਦੀ ਆ ਸਪਾਈਸਿਸ, ਸਪਾਈਸਿਸ ਸਪੈਸ਼ਲ ਕਾਈਂਡਸ ਆਫ ਸਪਾਈਸਿਸ ਆਫ ਦੀ ਆ ਰੈਬਿਟ, ਵੀ ਇਹ ਰੈਬਿਟ ਦੇ ਵਿੱਚ ਯਾਨੀ ਕਿ ਖਰਗੋਸ਼ਾਂ ਦੇ ਵਿੱਚ ਪਾਈ ਜਾਣ ਵਾਲੀ ਇੱਕ ਕਿਸਮ ਦਾ ਨਾਮ ਆ। ਦੀ ਅ ਬੀਅਰ ਕੈਨ ਬੀ ਆ ਰਨ ਵੈਰੀ ਫਾਸਟ, ਵੀ ਜਿਹੜਾ ਵਰੀ ਆ ਉਹ ਬਹੁਤ ਤੇਜ਼ੀ ਨਾਲ ਦੌੜਦਾ ਵਾ। ਅੱਗੇ ਹੈਗਾ ਹੀਲ, HEAL, ਆਹ ਵਾਲਾ ਹੀਲ ਜਿਹੜਾ ਮਤਲਬ ਹੁੰਦਾ, ਇਹਦਾ ਮਤਲਬ ਹੁੰਦਾ ਕਿਸੇ ਜ਼ਖਮ ਨੂੰ ਠੀਕ ਹੋਣਾ, ਕਿਸੇ ਚੀਜ਼ ਦਾ ਜ਼ਖਮ ਦਾ ਠੀਕ ਹੋਣਾ। ਪਹਿਲਿਆਂ ਦੇ ਵਿੱਚ ਇਹਨਾਂ ਨੂੰ ਹੀਲਰ ਵੀ ਯਾਦ ਰੱਖਣਾ, ਹੀਲਰ ਦਾ ਮਤਲਬ ਹੁੰਦਾ ਡਾਕਟਰ ਨੂੰ ਕਹਿ ਦਿੰਦਾ ਸੀ ਪੁਰਾਣੇ ਸਮਿਆਂ ਦੇ ਵਿੱਚ ਹੀਲਰ। ਤਾਂ ਹੀਲ ਕੀ ਹੈ, ਇਹਦਾ ਮਤਲਬ ਵੀ ਜਿਹੜਾ ਜ਼ਖਮ ਨੂੰ ਠੀਕ ਹੋ ਜਾਣਾ। ਤਾਂ ਦੇ ਆ ਵਾਂਡਡ ਹੀਲਡ ਸਲੋਲੀ, ਵੀ ਜਿਹੜਾ ਤੁਹਾਡੇ ਸੱਟ ਜ਼ਖਮ ਲੱਗਿਆ ਸੀ ਉਹ ਕੀ ਆ ਹੌਲੀ ਹੌਲੀ ਠੀਕ ਹੋ ਰਿਹਾ। ਆ ਕੀ ਹੁੰਦਾ ਹੀਲ, HEAL, ਹੀਲ, ਇਹ ਤਾਂ ਤੁਹਾਨੂੰ ਪਤਾ ਹੀ ਹੋਣਾ, ਜਿਹਨੂੰ ਅਸੀਂ ਕਹਿੰਦੇ ਹਾਂ ਅੱਡੀ। ਦੀ ਆ ਥੀਫਸ ਟੁੱਕ ਦੀ ਆ ਹੀਲਸ, ਵੀ ਜਿਹੜਾ ਜਿਹੜੇ ਥੀਫ ਹੁੰਦੇ ਆ ਉਹ ਆਪਣੇ ਕੀ ਆ ਅੱਡੀਆਂ ਨੂੰ ਚੱਕ ਕੇ ਚੱਲਦੇ ਹੁੰਦੇ ਆ। ਪੇਨ, ਆਹ ਵਾਲਾ ਪੇਨ ਤਾਂ ਤੁਹਾਨੂੰ ਪਤਾ ਹੀ ਹੋਣਾ, ਇਹਦਾ ਮਤਲਬ ਕੀ ਹੁੰਦਾ ਦਰਦ, ਕਿਸੇ ਚੀਜ਼ ਦਾ ਦਰਦ ਹੋਣਾ। ਆਈ ਹੈਵ ਅ ਪੇਨ ਇਨ ਮਾਈ ਸਟਮਚ, ਵੀ ਮੈਨੂੰ ਐਵੇਂ ਪੇਟ ਦੇ ਵਿੱਚ ਬਹੁਤ ਦਰਦ ਹੋ ਰਿਹਾ। ਆ ਪੇਨ, ਆ ਪੇਨ ਕਿਹੜਾ ਹੁੰਦਾ ਵਾ, ਇਹ ਪੇਨ ਹੁੰਦਾ ਵਾ ਤੁਹਾਨੂੰ ਪਤਾ ਹੀ ਹੋਊਗਾ, ਵੀ ਜਿਹੜਾ ਵਿੰਡੋਜ਼ ਦੇ ਵਿੱਚ ਜਾਂ ਅਸੀਂ ਕੀ ਕਹਿੰਦੇ ਕੱਚ ਦੀ ਚਾਦਰ ਜੀ ਲਾਇਆ ਨੇ ਇੱਕ ਵਿੰਡੋਜ਼ ਦੇ ਵਿੱਚ ਕੱਚ ਲਗਾਇਆ ਹੁੰਦਾ, ਉਹਨੂੰ ਕਹਿੰਦਾ ਪੇਨ। ਹੂ ਹੈਜ਼ ਬੀਨ ਬ੍ਰੇਕਨ ਦੀ ਆ ਵਿੰਡੋ ਪੇਨ, ਆ ਕਿਹੜਾ ਕਿਸਨੇ ਆ ਜਿਹੜਾ ਵਿੰਡੋ ਦੇ ਵਿੱਚ ਜਿਹੜਾ ਪੇਨ ਲੱਗਿਆ ਸੀ, ਕੱਚ ਲੱਗਿਆ, ਉਹਨੂੰ ਕਿਹਨੇ ਤੋੜਿਆ। ਨੈਕਸਟ ਹੈਗਾ ਪੇਅਰ, ਕਿਸੇ ਚੀਜ਼ ਦੇ ਦੋ ਉਹ ਜੋੜੇ ਹੋਣਾ, ਠੀਕ ਆ, ਉਹਨੂੰ ਅਸੀਂ ਕਹਿੰਦੇ ਹਾਂ ਪੇਅਰ। ਆਈ ਹੈਵ ਬਾਊਟ ਦੀ ਆ ਪੇਅਰਸ ਆਫ ਸ਼ੂਜ਼, ਮੈਂ ਕੀ ਆ ਦੋ ਜੋੜੇ ਬੂਟਾਂ ਦੇ ਲਏ। ਨੈਕਸਟ ਹੈਗਾ ਪੇਅਰ, ਆ ਵਾਲਾ ਪੇਅਰ ਕਿਹਦੇ ਲਈ ਯੂਜ਼ ਕੀਤਾ ਜਾਂਦਾ ਵਾ, ਕਤਰਨਾ, ਕਿਸੇ ਚੀਜ਼ ਨੂੰ ਕੱਟਣਾ ਵਾ, ਠੀਕ ਆ, ਉਹਨੂੰ ਅਸੀਂ ਯੂਜ਼ ਕਰਦੇ ਹਾਂ ਪੇਅਰ। ਪੇਅਰ ਯੂਅਰ ਨੇਲਸ, ਵੀ ਉਹਨੇ ਆਪਣੇ ਨੇਲ ਨੂੰ ਕੱਟਿਆ। ਨੈਕਸਟ ਹੈਗਾ ਪੀਸ, ਆ ਵਾਲਾ ਪੀਸ ਕਿਹੜਾ ਹੁੰਦਾ, ਸ਼ਾਂਤੀ, ਜਿਹਨੂੰ ਅਸੀਂ ਕਹਿੰਦੇ ਹਾਂ ਵੀ ਸ਼ਾਂਤੀ ਢੰਗ ਦੇ ਨਾਲ ਜਾਂ ਸ਼ਾਂਤ ਬਿਹੇਵੀਅਰ ਰੱਖਣਾ ਚਾਹੀਦਾ ਵਾ। ਹੂ ਡਸ ਨਾਟ ਵਾਂਟ ਟੂ ਦੀ ਆ ਪੀਸ, ਉਹ ਕੀ ਆ ਉਹਨੂੰ ਕਦੇ ਵੀ ਨਹੀਂ ਉਹਨੇ ਚਾਹਿਆ ਵੀ ਉਹਨੂੰ ਸ਼ਾਂਤੀ ਮਿਲ ਸਕੇ, ਕਿਹੜਾ ਨਹੀਂ ਚਾਹੁੰਦਾ ਵੀ ਉਹਨੂੰ ਸ਼ਾਂਤੀ ਮਿਲੇ। ਨੈਕਸਟ ਹੈਗਾ ਪੀਸ, ਆ ਵਾਲਾ ਪੀਸ ਤਾਂ ਤੁਹਾਨੂੰ ਪਤਾ ਹੀ ਹੋਣਾ ਵੀ ਕਿਸੇ ਚੀਜ਼ ਦਾ ਟੁਕੜਾ। ਆਈ ਗੇਵ ਹਿਮ ਆ ਪੀਸ ਆਫ ਬ੍ਰੈਡ, ਵੀ ਮੈਂ ਉਹਨੂੰ ਇੱਕ ਪੀਸ ਆਫ ਬ੍ਰੈਡ ਦਾ ਟੁਕੜਾ ਦਿੱਤਾ। ਹੁਣ ਤੁਹਾਨੂੰ ਇਹ ਜਿਹੜੇ ਵਰਡਸ ਨੇ ਇਹਦੀ ਪ੍ਰੋਨਾਉਂਸੀਏਸ਼ਨ ਜ਼ਿਆਦਾਤਰ ਸਿਮਿਲਰ ਆ, ਤੁਹਾਨੂੰ ਕਨਫਿਊਜ਼ਨ ਕ੍ਰੀਏਟ ਹੁੰਦੀ ਹੋਊਗੀ, ਬਟ ਫਿਰ ਵੀ ਜਿਹੜੇ ਮੈਂ ਤੁਹਾਨੂੰ ਟ੍ਰਾਂਸਲੇਸ਼ਨ ਦੱਸੀ ਆ ਮੈਂ ਇਸ ਦੇ ਵਿੱਚ ਨਹੀਂ ਪਾਇਆ, ਤੁਸੀਂ ਇਹਨਾਂ ਨੂੰ ਆਪਣੇ ਆਪ ਕਾਪੀਜ਼ ਦੇ ਉੱਤੇ ਇਸੇ ਤਰੀਕੇ ਨਾਲ ਨੋਟ ਡਾਊਨ ਕਰ ਲਿਓ, ਤਾਂ ਜੋ ਤੁਹਾਨੂੰ ਇਹਦੇ ਟ੍ਰਾਂਸਲੇਸ਼ਨ ਵੀ ਸਮਝ ਆ ਸਕੇ ਜਾਂ ਤੁਸੀਂ ਕੀ ਆ ਆਪਣੀ ਡਿਕਸ਼ਨਰੀ ਯੂਜ਼ ਕਰ ਸਕਦੇ ਹੋ। ਨੈਕਸਟ ਹੈਗਾ ਪ੍ਰੇ, ਆਈ ਪ੍ਰੇ ਟੂ ਦੀ ਆ ਗੋਡ ਫਾਰ ਯੂਅਰ ਹੈਲਥ ਐਂਡ ਹੈਪੀਨੈਸ, ਆ ਪ੍ਰੇ ਦਾ ਮਤਲਬ ਕੀ ਹੁੰਦਾ ਵਾ, ਪ੍ਰਾਰਥਨਾ ਕਰਨੀ, ਆ ਵਾਲੀ ਪ੍ਰੇ ਦਾ ਜਿਹਦੇ ਵਿੱਚ ਏ ਯੂਜ਼ ਹੁੰਦੀ ਆ, ਸੌਰੀ, ਜਿਹਦੇ ਵਿੱਚ ਏ ਯੂਜ਼ ਹੁੰਦੀ ਆ, ਇਹਦਾ ਮਤਲਬ ਕੀ ਆ, ਪ੍ਰੇ, ਪ੍ਰਾਰਥਨਾ ਕਰਨੀ। ਨੈਕਸਟ ਹੈਗਾ ਪ੍ਰੇ, ਇਹ ਪ੍ਰੇ ਦਾ ਮਤਲਬ ਕੀ ਹੁੰਦਾ, ਜਿਹੜਾ ਸ਼ਿਕਾਰ ਹੁੰਦਾ ਵਾ, ਠੀਕ ਆ, ਉਹਨੂੰ ਅਸੀਂ ਕਹਿੰਦੇ ਹਾਂ ਪੇਅਰ, ਇਹਨੂੰ ਵੀ ਪੇਅਰ ਕਿਹਾ ਜਾਂਦਾ, ਬਟ ਇਹਦੇ ਵਿੱਚ ਕੀ ਯੂਜ਼ ਹੁੰਦਾ, PREY, ਇਹ ਯਾਦ ਰੱਖਣਾ ਵਾ। ਤਾਂ ਇਹਨੂੰ ਕੀ ਕਿਹਾ ਜਾਂਦਾ, ਜੀ ਟਾਈਗਰ ਵਾਸ ਜੰਪ ਟੂ ਇਟਸ ਪੇ, ਵੀ ਜਿਹੜਾ ਹੁਣ ਪ੍ਰੇ ਜਿਹੜਾ ਉਹਦਾ ਟਾਈਗਰ ਦਾ ਜਿਹੜਾ ਸ਼ਿਕਾਰ ਸੀ ਉਹਦੇ ਉੱਤੇ ਝਪਟਿਆ। ਨੈਕਸਟ ਹੈਗਾ ਪ੍ਰਿੰਸੀਪਲ, ਪ੍ਰਿੰਸੀਪਲ ਕੀ ਹੁੰਦਾ ਵਾ, ਵੀ ਜਿਹੜੇ ਸਾਡੇ ਸਕੂਲ ਦੇ ਪ੍ਰਿੰਸੀਪਲ ਹੁੰਦੇ ਆ ਜਾਂ ਕੋਈ ਹੋਰ, ਉਹਨਾਂ ਨੂੰ ਅਸੀਂ ਪ੍ਰਿੰਸੀਪਲ ਕਹਿੰਦੇ ਹਾਂ। ਮਾਈ ਮਦਰ ਵੈਂਟ ਟੂ ਦੀ ਅ ਸਕੂਲ ਟੂ ਮੀਟ ਦੀ ਅ ਪ੍ਰਿੰਸੀਪਲ, ਮੇਰੀ ਮਾਤਾ ਜੀ ਸਕੂਲ ਦੇ ਵਿੱਚ ਗਏ ਤਾਂ ਜੋ ਮੇਰੇ ਪ੍ਰਿੰਸੀਪਲ ਨੂੰ ਮਿਲ ਸਕਣ। ਨੈਕਸਟ ਹੈਗਾ ਪ੍ਰਿੰਸੀਪਲ, ਆ ਵਾਲਾ ਪ੍ਰਿੰਸੀਪਲ ਕੀ ਹੁੰਦਾ, ਸਿਧਾਂਤ, PRENCIPLE, ਇਹਦਾ ਮਤਲਬ ਕਹਿੰਦਾ ਪ੍ਰਿੰਸੀਪਲ, ਇਹਦਾ ਹੀ ਇਜ਼ ਅ ਪਰਸਨ ਆਫ ਟੂ ਦੀ ਅ ਹਾਈ ਪ੍ਰਿੰਸੀਪਲ, ਜਿਹਦੇ ਕਿਸੇ ਸਿਧਾਂਤ, ਇਹ ਉਹ ਬੰਦਾ ਵਾ ਜਿਹਦੇ ਸਿਧਾਂਤ ਬਹੁਤ ਉੱਚੇ ਨੇ। ਨੈਕਸਟ ਹੈਗਾ ਰੂਟ, ਆ ਰੂਟ ਦਾ ਮਤਲਬ ਕੀ ਹੋਇਆ, ਜੜ੍ਹਾਂ, ਵੀ ਜਿਵੇਂ ਦਰਖਤ ਦੀਆਂ ਜੜ੍ਹਾਂ ਹੁੰਦੀਆਂ ਨੇ ਉਹ ਵਾਲੀਆਂ। ਦਿਸ ਟ੍ਰੀ ਹੈਜ਼ ਬੀਨ ਅ ਹੈਜ਼ ਅ ਵੈਰੀ ਡੀਪ ਰੂਟਸ, ਵੀ ਆ ਜਿਹੜਾ ਦਰਖਤ ਆ ਉਹਦੀਆਂ ਜੜ੍ਹਾਂ ਨੇ ਉਹ ਬਹੁਤ ਡੂੰਘੀਆਂ ਨੇ। ਨੈਕਸਟ ਹੈਗਾ ਰੂਟ, ਆ ਰੂਟ ਦਾ ਤੁਹਾਨੂੰ ਪਤਾ ਹੀ ਹੋਣਾ ਵੀ ਜਿਵੇਂ ਬੱਸ ਦਾ ਰੂਟਸ ਹੁੰਦਾ ਵਾ ਉਹ ਚੀਜ਼ਾਂ, ਜਾਣੀ ਕਿ ਰਸਤਾ ਕਿਸੇ ਚੀਜ਼ ਦਾ। ਵੀ ਟੁੱਕ ਅ ਸ਼ਾਰਟੈਸਟ ਰੂਟ, ਵੀ ਅਸੀਂ ਕੀ ਆ ਸਾਨੂੰ ਸਭ ਤੋਂ ਛੋਟਾ ਰਸਤਾ ਚੂਜ਼ ਕਰਨਾ ਚਾਹੀਦਾ ਉੱਥੇ ਪਹੁੰਚਣ ਦੇ ਲਈ। ਇਹ ਹੈਗਾ ਸਟੇਅਰ, ਇਹਦਾ ਸਟੇਅਰ ਦਾ ਮਤਲਬ ਕੀ ਹੁੰਦਾ, ਪੌੜੀਆਂ, ਆ ਮਤਲਬ ਕਿ ਇਹਦਾ ਕੀ ਹੁੰਦਾ, STRIIR, ਇਹਦਾ ਮਤਲਬ ਕੀ ਹੋਇਆ, ਸਟੇਅਰਸ ਦਾ ਮਤਲਬ ਕੀ ਹੋਇਆ, ਪੌੜੀਆਂ, ਕਿਸੇ ਚੀਜ਼ ਦੀਆਂ ਪੌੜੀਆਂ। ਦੀ ਆ ਮੈਨ ਵਾਸ ਸਲਿਪਡ ਬਾਈ ਟੂ ਦੀਆ ਕਲਾਈਮਿੰਗ ਦੀ ਆ ਸਟੇਅਰਸ, ਵੀ ਜਿਹੜਾ ਉਹ ਬੰਦਾ ਸੀਗਾ ਉਹ ਤਿਲਕ ਗਿਆ ਜਦੋਂ ਉਹ ਪੌੜੀਆਂ ਦੇ ਉੱਤੇ ਚੜ੍ਹ ਰਿਹਾ ਸੀਗਾ। ਨੈਕਸਟ ਹੈਗਾ ਸਟੇਅਰ, ਆ ਸਟੇਅਰ ਦਾ ਮਤਲਬ ਕੀ ਹੁੰਦਾ ਵਾ,
ਇਹਦਾ ਮਤਲਬ ਹੁੰਦਾ ਘੂਰਨਾ ਜਾਂ ਕਿਸੇ ਚੀਜ਼ ਨੂੰ ਬੜੇ ਧਿਆਨ ਦੇ ਨਾਲ ਜਾਂ ਬੜੇ ਬੜੇ ਵੀ ਸਟੇਅਰਸ ਦਾ ਮਤਲਬ ਬੜੇ ਧਿਆਨ ਦੇ ਨਾਲ ਦੇਖਣਾ ਜਾਂ ਕਿਸੇ ਨੂੰ ਘੂਰ ਕੇ ਜੇ ਦੇਖਣਾ ਉਹਨੂੰ ਕਿਹਾ ਜਾਂਦਾ ਇਟ ਇਜ਼ ਅ ਬੈਡ ਹੈਬਿਟ ਟੂ ਸਟੇਅਰਸ ਐਟ ਐਨੀ ਵਨ ਇਹ ਸਭ ਤੋਂ ਬੁਰੀ ਆਦਤ ਆ ਵੀ ਜਦੋਂ ਅਸੀਂ ਕਿਸੇ ਬੰਦੇ ਨੂੰ ਬੜੇ ਘੂਰ ਕੇ ਜੇ ਦੇਖਦੇ ਹਾਂ ਨੈਕਸਟ ਹੈਗਾ ਸਟੋਰੀ ਇਹਦਾ ਮਤਲਬ ਕੀ ਹੁੰਦਾ ਸਟੋਰੀ ਜਿਹੜਾ ਵੀ ਘਰ ਦੇ ਉੱਤੇ ਜਿਹੜੇ ਤਿੰਨ ਜਾਣੀ ਕਿ ਉਹ ਬਣਾਏ ਹੁੰਦੇ ਆ ਸਟੇਅਰਸ ਜਦ ਅਸੀਂ ਕਹਿ ਦਿਓ ਵੀ ਮੰਜ਼ਿਲਾਂ ਬਣੀਆਂ ਹੁੰਦੀਆਂ ਨੇ ਉਹਨੂੰ ਕਹਿ ਜਾਂਦਾ ਦਿਸ ਹਾਊਸ ਵਾਜ਼ ਦਾ ਥ੍ਰੀ ਸਟੋਰੀਜ਼ ਵੀ ਆ ਜਿਹੜਾ ਘਰ ਆ ਇਹਦੇ ਵਿੱਚ ਕੀ ਆ ਤਿੰਨ ਸਟੋਰੀਆਂ ਬਣੀਆਂ ਨੇ ਹੁਣ ਇਹਦੇ ਵਿੱਚ ਡਿਫਰੈਂਸ ਕੀ ਆ RE Y ਆ ਠੀਕ ਆ ਆਹ ਵਾਲੀ ਸਟੋਰੀ ਕੀ ਆ ਤਾਂ ਸਭ ਨੂੰ ਪਤਾ ਹੋਣਾ ਵੀ ਜਿਹੜੀ ਕਹਾਣੀਆਂ ਹੁੰਦੀਆਂ ਨੇ ਉਹਨੂੰ ਅਸੀਂ ਕਹਿੰਦੇ ਹਾਂ ਸਟੋਰੀ ਦੇ ਗ੍ਰੈਂਡ ਮਦਰ ਟੋਲਡ ਮੀ ਆ ਵੈਰੀ ਇੰਟਰਸਟਿੰਗ ਸਟੋਰੀ ਵੀ ਜਿਹੜੀ ਮੇਰੀ ਗ੍ਰੈਂਡ ਮਦਰ ਸੀਗੇ ਉਹਨਾਂ ਨੇ ਮੈਨੂੰ ਇੱਕ ਬਹੁਤ ਵਧੀਆ ਕਹਾਣੀ ਸੁਣਾਈ ਨੈਕਸਟ ਆ ਦੇਖਿਆ ਮਾਈਨਰ ਮਾਈਨਰ ਇਹਦੇ ਵਿੱਚ ਕੀ ਆ ਡਿਫਰੈਂਟ ਡਿਫਰੈਂਟ ਆ ਮਾਈਨਰਸ ਯੂਜ਼ ਕੀਤਾ ਜਾਂਦਾ ਐਜ਼ ਏ ਨਾਊਨ ਆਡਜੈਕਟਿਵ ਆ ਇਹਦਾ ਮਤਲਬ ਕੀ ਆ ਵੀ ਜਿਹੜਾ ਵੋਟ ਨਹੀਂ ਪਾ ਸਕਦਾ ਇਹਦਾ ਮਤਲਬ ਕੀ ਆ ਸਮਾਲ ਪਾਰਟ ਠੀਕ ਹੈ ਜੀ ਸੈਕਿੰਡ ਹੈਗਾ ਦੇਅਰ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਕਨਫਿਊਜ਼ਨ ਹੁੰਦੀ ਆ ਇਹਦਾ ਦੇਅਰ ਦਾ ਮਤਲਬ ਕੀ ਹੁੰਦਾ ਉਹਨਾਂ ਦਾ TH EI R ਇਹਦਾ ਮਤਲਬ ਕੀ ਹੁੰਦਾ ਦੇਅਰ ਇਹਦਾ ਮਤਲਬ ਹੁੰਦਾ ਉਹਨਾਂ ਉਹਨਾਂ ਦਾ ਦੇਅਰ ਹਾਊਸ ਇਜ਼ ਆ ਸਮਾਲ ਬਟ ਕੰਫਰਟੇਬਲ ਜਿਹੜਾ ਉਹਨਾਂ ਦਾ ਘਰ ਆ ਉਹ ਕੀ ਆ ਛੋਟਾ ਵਾ ਪਰ ਸਹੂਲਤਮੰਦ ਆ ਅੱਗੇ ਹੈਗਾ ਦੇਅਰ TH ER E ਇਹਦਾ ਦੇਅਰ ਦਾ ਮਤਲਬ ਕੀ ਹੋਇਆ ਇਹਦਾ ਮਤਲਬ ਹੁੰਦਾ ਉੱਥੇ ਕਿਸੇ ਚੀਜ਼ ਦੇ ਉੱਥੇ ਇਵੈਂਟ ਦੇਅਰ ਇਨ ਦੀ ਆ ਗਰੁੱਪ ਉਹ ਉੱਥੇ ਗਰੁੱਪ ਦੇ ਵਿੱਚ ਗਿਆ ਜਾਂ ਅਸੀਂ ਉਸ ਗਰੁੱਪ ਦੇ ਵਿੱਚ ਉੱਥੇ ਗਏ ਅੱਗੇ ਹੈਗਾ ਵੇਟ ਆ ਵੇਟ ਦਾ ਤੁਹਾਨੂੰ ਪਤਾ ਹੀ ਹੋਣਾ ਇੰਤਜ਼ਾਰ ਕਿਸੇ ਦਾ ਕਰਨਾ ਆਈ ਹੈਡ ਆ ਵੇਟ ਫੋਰ ਆ ਲੌਂਗ ਟਾਈਮ ਮੈਂ ਇੱਥੇ ਕਈ ਲੰਬੇ ਸਮੇਂ ਤੱਕ ਇੱਥੇ ਵੇਟ ਕੀਤੀ ਨੈਕਸਟ ਹੈਗਾ ਵੇਟ ਆਹ ਵਾਲਾ ਦਾ ਮਤਲਬ ਕੀ ਹੁੰਦਾ ਭਾਰ ਵੀ ਮਾਈ ਵੇਟ ਇਜ਼ ਆ 50 ਕਿਲੋਜ਼ ਮੇਰਾ ਜਿਹੜਾ ਭਾਰ ਆ ਉਹ 50 ਕਿਲੋ ਆ ਨੈਕਸਟ ਹੈਗਾ ਵਾ ਵੇਸਟ ਆਹ ਵਾਲਾ ਵੇਸਟ WAIST ਇਹਦਾ ਮਤਲਬ ਕੀ ਹੁੰਦਾ ਵੇਸਟ ਆ ਵੇਸਟ ਦਾ ਮਤਲਬ ਹੁੰਦਾ ਲੱਕ ਕਿਸੇ ਚੀਜ਼ ਦੇ ਉੱਤੇ ਲੱਕ ਲੱਗਣਾ ਜਾਂ ਤੁਹਾਨੂੰ ਕੀ ਆ ਕਿਸੇ ਚੀਜ਼ ਦੇ ਉੱਤੇ ਤੁਹਾਡੇ ਲੱਕੀ ਬਣ ਜਾਣਾ ਉਹ ਵਾਲਾ ਹੁੰਦਾ ਵਾ ਦੀ ਵਾਟਰ ਇਨ ਦੀ ਆ ਰਿਵਰ ਸੂਨਸ ਰੋਜ਼ ਵੈਰੀ ਇਟਸ ਵੇਸਟ ਵੀ ਜਾਣੀ ਕਿ ਜਿਹੜਾ ਉਹਦਾ ਇੱਕ ਪੈਮਾਨਾ ਜਿਹਾ ਬਣਾਇਆ ਸੀ ਉਦੋਂ ਉੱਪਰ ਜਿਹੜੀ ਆ ਉਹ ਰਿਵਰ ਦਾ ਪਾਣੀ ਜਾਣ ਲੱਗ ਗਿਆ ਵੇਸਟ ਆ ਵੇਸਟ ਦਾ ਤੁਹਾਨੂੰ ਪਤਾ ਹੀ ਹੋਣਾ ਵਾਧੂ ਜਾਂ ਖਰਾਬ ਡੂ ਨਾਟ ਵੇਸਟ ਯੂਅਰ ਟਾਈਮ ਵੀ ਆਪਣਾ ਟਾਈਮ ਨੂੰ ਖਰਾਬ ਨਾ ਕਰੋ ਨੈਕਸਟ ਹੈਗਾ ਵਾ ਵੈਦਰ ਵੈਦਰ ਦਾ ਤੁਹਾਨੂੰ ਪਤਾ ਹੀ ਹੁੰਦਾ ਮੌਸਮ ਦੇ ਆ ਵੈਦਰ ਵਾਜ਼ ਸਡਨਲੀ ਟਰਨ ਕੋਲਡ ਵੀ ਜਿਹੜਾ ਮੌਸਮ ਸੀਗਾ ਉਹ ਸਡਨਲੀ ਕੀ ਹੋ ਗਿਆ ਠੰਡਾ ਪੈ ਗਿਆ ਨੈਕਸਟ ਹੈਗਾ ਵੈਦਰ ਆਹ ਵਾਲਾ ਵੈਦਰ ਕਿਹਦੇ ਲਈ ਯੂਜ਼ ਹੁੰਦਾ ਵਾ ਇਹਦਾ ਮਤਲਬ ਕੀ ਹੁੰਦਾ ਵਾ ਹਾਂ ਜਾਂ ਨਾ ਹਾਂ ਵੀ ਹੋ ਸਕਦੀ ਹੈ ਨਾ ਵੀ ਹੋ ਸਕਦੀ ਹੈ ਆਈ ਵਾਂਟ ਟੂ ਨੋ ਵੈਦਰ ਦਿਸ ਆਂਸਰ ਇਜ਼ ਅ ਕਰੈਕਟ ਮੈਂ ਜਾਣਨਾ ਚਾਹੁੰਦਾ ਵੀ ਇਹਦਾ ਆਂਸਰ ਕੀ ਆ ਇਹ ਠੀਕ ਆ ਕਿ ਨਹੀਂ ਨੈਕਸਟ ਹੈਗਾ ਹੇਅਰ ਹੇਅਰੀ ਹੇਅਰੀ ਦਾ ਮਤਲਬ ਕੀ ਹੁੰਦਾ ਕਿਸੇ ਚੀਜ਼ ਨੂੰ ਵਾਇਰਸ ਬਣਾ ਲੈਣਾ ਜਾਂ ਕਿਸੇ ਬੰਦੇ ਨੂੰ ਉਸ ਜਾਇਦਾਦ ਦਾ ਮਾਲਕ ਬਣਾ ਲੈਣਾ ਦੀ ਆ ਕੁਵਰ ਮਹਿੰਦਰ ਸਿੰਘ ਇਜ਼ ਦੀ ਆ ਨੈਕਸਟ ਹੇਅਰੀ ਆਫ ਦੀ ਆ ਥੋਨਸ ਵੀ ਜਿਹੜਾ ਕੁਵਰ ਮਹਿੰਦਰ ਸਿੰਘ ਸੀਗਾ ਉਸ ਤਖਤ ਦਾ ਅਗਲਾ ਵਾਰਿਸ ਸੀਗਾ ਨੈਕਸਟ ਹੈਗਾ ਏਅਰ ਏਅਰ ਦਾ ਤੁਹਾਨੂੰ ਪਤਾ ਹੀ ਹੋਣਾ ਹਵਾ ਗੋ ਆਊਟ ਟੂ ਦੀ ਵਾਕ ਇਨ ਦੀ ਆ ਫਰੈਸ਼ ਏਅਰ ਵੀ ਜੇ ਤੁਸੀਂ ਸੈਰ ਕਰਨੀ ਆ ਤਾਂ ਬਾਹਰ ਜਾ ਕੇ ਤਾਜ਼ੀ ਹਵਾ ਦੇ ਵਿੱਚ ਤੁਸੀਂ ਜਾ ਕੇ ਸੈਰ ਕਰ ਸਕਦੇ ਹੋ ਇਹ ਸੀਗਾ ਸਾਡਾ ਸੈਸ਼ਨ ਜਿਹਦੇ ਵਿੱਚ ਅਸੀਂ ਗੱਲ ਕੀਤੀ ਆ ਹੋਮੋਫੋਨੀਸ ਜਾਂ ਇਹਨੂੰ 10th ਦੇ ਵਿੱਚ ਅਸੀਂ ਕਹਿੰਦੇ ਹਾਂ ਕਨਫਿਊਜ਼ਡ ਪੇਅਰ ਵੀ ਉਹ ਵਰਡਸ ਜਿਹੜੇ ਕਿ ਸਾਨੂੰ ਕਨਫਿਊਜ਼ ਕਰਦੇ ਆ ਜਦੋਂ ਅਸੀਂ ਇਹਨਾਂ ਨੂੰ ਲਰਨ ਕਰਦੇ ਹਾਂ ਤੇ ਇਹਨਾਂ ਦੀ ਪ੍ਰੋਨਾਂਸੀਏਸ਼ਨ ਸੇਮ ਹੁੰਦੀ ਆ ਬਟ ਇਹਨਾਂ ਦੇ ਮੀਨਿੰਗ ਜਿਹੜੇ ਹੁੰਦੇ ਆ ਡਿਫਰੈਂਟਸ ਹੁੰਦੇ ਆ ਤਾਂ ਇਹ ਸਾਡੇ ਲਈ ਬਹੁਤ ਯੂਸਫੁਲ ਥਿੰਗਸ ਆ ਤੁਹਾਨੂੰ ਇਹ ਕੀ ਆ ਇਹ ਐਜ਼ ਇਟ ਇਜ਼ ਹੀ ਲਰਨ ਕਰਨੇ ਪੈਣਗੇ ਤਾਂ ਜੋ ਤੁਹਾਨੂੰ ਵੀ ਲਾਸਟ ਟਾਈਮ ਜਦੋਂ ਤੁਸੀਂ ਕਦੀ ਇਹਨਾਂ ਨੂੰ ਕਰਨਾ ਵਾ ਤਾਂ ਤੁਹਾਨੂੰ ਕਿਸੇ ਚੀਜ਼ ਦੀ ਪ੍ਰੋਬਲਮ ਨਾ ਆਵੇ ਇਹਨਾਂ ਨੂੰ ਲਰਨ ਕਰੋ ਰਿਵਾਈਜ਼ ਕਰੋ ਡਿਕਸ਼ਨਰੀ ਨੂੰ ਯੂਜ਼ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਇਹੋ ਜਿਹੇ ਵਰਡਸ ਨੂੰ ਆਪਣੇ ਕਾਪੀਜ਼ ਉੱਤੇ ਸੈਪਰੇਟ ਕਰਕੇ ਲਿਖ ਲਿਆ ਕਰੋ ਜੇਕਰ ਤੁਹਾਨੂੰ ਇਹਨਾਂ ਚੀਜ਼ਾਂ ਦੀ ਪ੍ਰੋਬਲਮ ਆਉਂਦੀ ਹੈ ਬਾਰ ਬਾਰ ਇਹਨਾਂ ਨੂੰ ਦੋ ਦੋ ਤਿੰਨ ਤਿੰਨ ਮਿੰਟ ਰਿਵਾਈਜ਼ ਕਰੋ ਤਾਂ ਤੁਹਾਨੂੰ ਈਜ਼ੀਲੀ ਇਹ ਚੀਜ਼ਾਂ ਰਿਵਾਈਜ਼ ਰਹਿ ਜਾਣਗੀਆਂ ਤੇ ਤੁਹਾਡੇ ਐਗਜ਼ਾਮ ਦੇ ਵਿੱਚ ਵੀ ਵੈਰੀ ਹੈਲਪਫੁਲ ਹੋਣਗੀਆਂ ਨੈਕਸਟ ਸੈਸ਼ਨ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਇਹਨੂੰ ਕਿਸ ਤਰੀਕੇ ਨਾਲ ਯੂਜ਼ ਕਰਾਂਗੇ ਤੇ ਅਸੀਂ ਨੈਕਸਟ ਜਿਹੜਾ ਵੋਕੈਬਲਰੀ ਦਾ ਪਾਰਟ ਹੋਵੇਗਾ ਉਹਨੂੰ ਵੀ ਡਿਸਕਸ ਕਰਾਂਗੇ ਜੇਕਰ ਤੁਹਾਨੂੰ ਇਹ ਸੈਸ਼ਨ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਕਰੋ ਤੇ ਇਸ ਸੈਸ਼ਨ ਨੂੰ ਨਾਲ ਦੀ ਨਾਲ ਦੂਸਰੇ ਬੰਦਿਆਂ ਨਾਲ ਵੀ ਸ਼ੇਅਰ ਕਰੋ ਤੇ ਜਿਹੜੇ ਫਸਟ ਟਾਈਮ ਮੇਰੇ ਯੂਟਿਊਬ ਚੈਨਲ ਦੇ ਉੱਤੇ ਆਏ ਹਨ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਥੈਂਕਸ ਨੋਟ ਵਾਚਿੰਗ ਫੋਰ ਮਾਈ ਸੈਸ਼ਨ